सत श्री अकाल। तुसीं देख रहे हो तख्त पंजाब। मैं आ तुहाडे नाल सुखविंदर सिंह। मेरे नाल उगे सिख विद्वान प्रोफेसर बलकार सिंह मौजूद ने। चर्चा करांगे असीं मौजूदा अकाली दल ते पंथक मुद्दियां उत्ते। स्वागत है तुहाडा बलकार सिंह जी। वाहिगुरु जी का खालसा, वाहिगुरु जी की फतेह। वाहिगुरु जी का खालसा। प्रोफेसर, सब तो पहला सवाल जिहड़ा जथेदार साहब ने कहा कि कोशिशां कर रहे ने उन्हूं बूर पै सकदा। फिर उधरों सुखबीर बादल होरां दा भी बयान चर्चा विच चल रहा है, जी चो कहिंदे ने कि जदों जथेदार साहब इह गल कह रहे ने कि सिख पंथ नूं कमजोर कीता जा रहा है, तां उह कहिंदे ने कि सिक्खी दे बाणे दे विच कई लोक जिहड़े ने मैनू एक जिहड़ी गल समझ नहीं आ रही ओ है कि इशू जिहड़ा मुद्दा जिहड़ा है ए समस्या है कि समस्या मुद्दा है। समस्या ए है कि अकाली दल ताकत तों बाहर हो गया। समस्या ये है कि अकाली जिहड़ा धर्म है उन्हूं सियासत वरत रही है। हुण ये मुद्दा नहीं है, मतलब मुद्दा जिहड़ा ना मुद्दा तो बनाया जाणा ना, जथेदार ने इहनूं मुद्दा बनाता ते इहदे नाल इह जिहड़ी गल जिहड़ी साबित आ गई भी उह धर्म नूं हुंगारा किवें, देखो हुंगारा धर्म नूं जिवें मिलदा है उवें सियासत नूं नहीं मिल सकदा, इह उहनां नूं समझ आ गई है। जथेदार साहब इन्नी गल ही कह रहे ने कि जे तुसीं हुंगारा लैणा है, जे तुसी अपने मुड़ के बहाल होना है तो तुहानू मतलब धर्म दे राही आना पएगा। मेरे मुताबिक असल समस्या ही ये है जिहड़ी सियासत ने धर्म हाईजैक कर लिया है। जथेदार साहब उस सियासत नू इनवाइट कर रहे हैं कि आओ धर्म नू मुड़ के फिर हाईजैक होए हुए नू होर हाईजैक करो। अजकल तो बहुत कुछ आ रहा है, मतलब सोशल मीडिया से कि सुखबीर सिंह बादल ने अस्तीफा सुखबीर सिंह बादल नू दिता, सुखबीर सिंह बादल ने सुखबीर सिंह बादल का अस्तीफा मनने तो इनकार कर दिता, सुखबीर बादल ने आ गया सुखबीर बादल ने भूमिका लिया। जथेदार के सामने जो भाषण दे रहा सुखबीर भी उत्थे ही है, प्रधान श्रोमणी कमेटी भी उत्थे ही ने, उन्होंने भी एड्रैस किया जा रहा है, उन्होंने भी एड्रैस। असल में यह है कि जथेदार साहब से मेरा दोष यह है कि जथेदार साहब जो भी गल करते हैं वह अकाली दल की बहाली को ध्यान में रख के करते हैं। मैनू अकाली दल की बहाली में कोई इतराज़ नहीं, पर मैं समझा कि अकाली दल की बहाली किहड़े दी, अकाली दल एज अकाली दल या अकाली दल बादल। जो जथेदार कह रहे हैं वह अकाली दल बादल नूं संबोधित ने, क्योंकि सुखबीर उत्थे बैठा होया उन्हूं यह कह रहे हैं कि तेनू भाई पिंडां जाना पैना है। हुण मतलब यह है कि सुखबीर बादल जिहड़ा पहला प्रधान है श्रोमणी अकाली दल का जिन्हें दाढ़ी नहीं खोली, पहला प्रधान है जिहड़ा अमृतधारी सिंह नहीं लगता, पहला प्रधान है जिहड़ा पंज बाणियां का पाठ करता हुआ नहीं लगता, पहला प्रधान है जिहड़ी साख एक मतलब सिख के तौर पर इस्टैबलिश नहीं हो सकी, उस बंदे नूं मुड़ के कहिंदे ने कि धर्म प्रचार कर। किवें करेगा धर्म प्रचार, उहदे धर्म प्रचार नूं सुनेगा कौन? इहदा मतलब धर्म प्रचार जिहड़ा है इह एक झंडा है कि जिवें मतलब उह झंडा लहरा दिओ ते मतलब धर्म प्रचार लहरा दिओ, इह तां कोई गल बननी नहीं ना। मेरे मुताबिक जथेदार साहब जिहड़ी भाषण दे रहे ने उहनूं अपनी पिच ते ड्रामेटाइज़ भी करन दी कोशिश कर रहे ने, इउं लग रिहा भी उह ढिड्डों बोल रहे ने, ऐं लगता है कि पंथक थर सुर बुलंद कर रहे हैं, पर उहदे अंदर जो करंट पढ़ोगे उन्हें ध्यान नाल देखोगे जां उन्हां दी बैकग्राउंड देखोगे जां सारा वर्तारा देखोगे तो तुहानूं साफ नज़र आ जाएगा कि जथेदार साहब की यही एक मतलब हैगी है कि अकाली दल बादल नूं किवें बहाल करना है। मैनूं अकाली दल बादल बहाल हुंदा लगता नहीं, मेरी देर की यह भावना है और मैं लगातार कहिंदा आ रहा कि अकाली दल बादल नूं बचाउंदे बचाउंदे अकाली दल ना मरवा लईए। अकाली दल कमजोर तो असी कर ही लिया, हुण कमजोर नूं मतलब मरवाउण वाली थान तक लैके जाना है, ये तो मतलब जथेदार साहब जानन। मैनू एक नहीं समझ आउंदी कि सियासत दे पैरों होईआं होईआं वधीकियां, सियासत दे पैरों होए होए नुकसान सियासत दे राहीं किवें ठीक होणगे। सियासत ने जदों मतलब परमेसर ते भुल्लिआ व्यापन सब रोग वाले राहे पई, सियासत नूं जदों बाणी विसर गई तो पक्के रोगू वांगू बिल्ला रही है तो उहनूं असीं धर्म प्रचार वल लिआ रहे हां। उन्हां नूं समझाउणा ये चाहिए सी भाई तुसी अपना सियासी धंधा करो,
ਸਾਡੀ ਧਰਮ ਦੀ ਸੇਵਾ ਜਿਹੜੀ ਆ ਧਰਮ ਧਰਮ ਉਹਨਾਂ ਨੂੰ ਕਰਨ ਦਿਓ ਜਿਹੜੇ ਧਰਮ ਦੇ ਵਿੱਚ ਯਕੀਨ ਰੱਖਦੇ ਨੇ। ਹੁਣ ਸੇਵਾ ਨੂੰ ਧੰਦਾ ਜਿਹੜਾ ਬਣਾਉਣਾ ਇਹ ਸਿਆਸਤ ਦਾ ਕੰਮ ਹੈ। ਸਿਆਸਤ ਨੇ ਮਤਲਬ ਜਿਹੜੀ ਸਿੱਖ ਸੇਵਾ ਹੈ ਉਹਨੂੰ ਸਿੱਖ ਧੰਦਾ ਬਣਾ ਦਿੱਤਾ ਔਰ ਲਗਾਤਾਰ ਮਤਲਬ ਬਣਿਆ ਹੋਇਆ ਉਹਦੇ ਮਤਲਬ ਡਿਟੇਲ ਜਿਹੜੀਆਂ ਦਿੱਤੀਆਂ ਜਾ ਸਕਦੀਆਂ। ਮੈਂ ਉਹਨਾਂ ਨੂੰ ਵੱਲ ਪਾਸੇ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਸਿਰਫ ਇੰਨੀ ਗੱਲ ਜਥੇਦਾਰ ਸਾਹਿਬ ਨੂੰ ਕਹਿਣਾ ਹਾਂ ਕਿ ਜਥੇਦਾਰ ਸਾਹਿਬ ਤੁਸੀਂ ਪੰਥ ਦੇ ਮੁਖੀਏ ਹੋ, ਤੁਸੀਂ ਸਿੱਖਾਂ ਦੇ ਮੁਖੀਏ ਹੋ, ਅਕਾਲ ਤਖ਼ਤ ਦੇ ਜਥੇਦਾਰ ਹੋ, ਤੁਸੀਂ ਮਤਲਬ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਉਹਦੇ ਪ੍ਰਤੀਨਿਧ ਨਹੀਂ ਹੋ, ਉਹਦੇ ਪ੍ਰਤੀਨਿਧ ਹੋਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਹੁਣ ਇਹ ਮਤਲਬ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਜਿੱਥੇ ਸੁਖਬੀਰ ਬਾਦਲ ਹੈ ਉੱਥੇ ਉਹ ਬੋਲਣੀ ਨਾ, ਜਾਂ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਸਾਹਮਣੇ ਉਹਨਾਂ ਨੂੰ ਬੋਲਣਾ ਹੀ ਹੈ। ਜਿਹੜੇ ਇਸ਼ੂ ਸਾਹਮਣੇ ਆ ਰਹੇ ਨੇ ਉਸ ਇਸ਼ੂ ਜਿਹੜੇ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ। ਹੁਣ ਆਪਾਂ ਨੇ ਇਸ਼ੂ ਲਿਆ ਇੱਕ ਵੀ ਕੀ ਸਿੱਖੀ ਨੂੰ ਈਸਾਈਅਤ ਤੋਂ ਖਤਰਾ ਹੈ, ਆਪਾਂ ਲਿਆ ਇਹ। ਉਹਦੇ 'ਚ ਅਸੀਂ ਆਪਣਾ ਹੀ ਗੱਲ ਇੰਨੀ ਗੱਲ ਹੀ ਕਹੀ ਸੀ ਨਾ ਕਿ ਭਾਈ ਇਹ ਜਿਹੜਾ ਈਸਾਈਅਤ ਦਾ ਮਸਲਾ ਇਹ ਭਾਜਪਾ ਦਾ ਹੈ, ਇਹ ਸਿੱਖਾਂ ਦਾ ਮਸਲਾ ਨਹੀਂ ਹੈ। ਸਾਨੂੰ ਭਾਜਪਾ ਦਾ ਮਸਲਾ ਆਪਣੇ ਗੱਲ ਨਹੀਂ ਪਾਉਣਾ ਚਾਹੀਦਾ। ਇਹ ਜਿਹੜੀ ਸਿਆਸਤ ਹੈ ਕਿ ਭਾਜਪਾ ਦੇ ਮਸਲੇ ਨੂੰ ਅਸੀਂ ਆਪ ਲਈਏ, ਇਹ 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 ਸਿਆਸਤ ਹੈ। ਇਹ ਸੁਖਬੀਰ ਬਾਦਲ ਕਰ ਸਕਦਾ, ਇਹ ਧਾਮੀ ਨੂੰ ਨਹੀਂ ਕਰਨੀ ਚਾਹੀਦੀ, ਇਹ ਜਥੇਦਾਰ ਅਕਾਲ ਤਖ਼ਤ ਨੂੰ ਨਹੀਂ ਕਰਨੀ ਚਾਹੀਦੀ, ਪਰ ਉਹਨਾਂ ਕੋਲੋਂ ਹੋ ਰਹੀ ਹੈ, ਜਿਹੜੀ ਹੋ ਰਹੀ ਹੈ ਇਹ ਸਮੱਸਿਆ ਹੈ। ਇਸ ਮੁੱਦੇ ਨੂੰ ਮਤਲਬ ਸਾਨੂੰ ਸੰਬੋਧਨ ਹੋਣਾ ਚਾਹੀਦਾ। ਅਤੇ ਮੈਂ ਸਮਝਦਾ ਕਿ ਅਸੀਂ ਗੁਰੇਜ਼ ਕਰਨ ਦੀ ਥਾਂ ਅਸੀਂ ਮਤਲਬ ਗੱਲ ਜਿਹੜੀ ਹੈ ਗੱਲ ਪਵਾਉਣ ਦੀ ਗੱਲ ਕਰ ਰਹੇ ਹਾਂ। ਦੇਖੋ ਜਿਹੜੀ ਜਿਹੜੀ ਸਾਡੇ ਦੇਖੋ ਧਰਮ ਦੇ ਤੌਰ 'ਤੇ ਮੈਂ ਆਪਣੇ ਗੁਰੂ ਦੀ ਸੰਦੇਸ਼ ਜਿਹੜਾ ਹੈ ਉਹਨੂੰ ਅੱਗੇ ਕਨਵੇ ਕਰਨਾ ਚਾਹਾਂ, ਮੈਨੂੰ ਕੌਣ ਰੋਕ ਸਕਦਾ? ਅਸੀਂ ਸਾਰੇ ਕਰਦੇ ਹਾਂ, ਕਥਾ ਕਹਾਣੀਆਂ ਕਰ ਰਹੇ ਹਾਂ, ਢਾਡੀਆਂ ਕਰ ਰਹੇ ਨੇ, ਸਾਰੇ ਕਰ ਰਹੇ ਨੇ, ਕਿਸੇ ਨੂੰ ਕੋਈ ਰੋਕਦਾ? ਪਿੰਦਰਪਾਲ ਨੂੰ ਕਦੇ ਕਿਸੇ ਨੇ ਕਿਹਾ ਵੀ ਤੂੰ ਆਹ ਕਰ ਜਾਂ ਨਾ ਕਰ? ਕਿਉਂਕਿ ਉਹ ਪਿੰਦਰਪਾਲ ਸਿੰਘ ਆਪਣੀ ਗੱਲ ਜਿਹੜੀ ਆ ਬਲਤੀ ਕਰੀ ਜਾਂਦਾ, ਸਿੱਖੀ ਦੀ ਕਰੀ ਜਾਂਦਾ। ਪਰ ਸਾਨੂੰ ਸਿਆਸਤ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਕਿ ਅਸੀਂ ਸਿਆਸਤ ਨੂੰ ਗੱਲ ਪਵਾ ਰਹੇ ਹਾਂ। ਜਥੇਦਾਰ ਸਾਹਿਬ ਨੇ ਮਤਲਬ ਉਹਦੇ ਵਿੱਚ ਭਾਸ਼ਣ ਵਿੱਚ ਜੇ ਕਿਤੇ ਉਹਨਾਂ ਨੂੰ ਮਤਲਬ ਮੈਂ ਉਹਦੇ ਨਾਲ ਗੱਲ ਕਰਦਾ, ਮੈਂ ਉਹਨੂੰ ਕਹਾਂ ਤੁਹਾਨੂੰ ਇਹ ਗੱਲ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਸੀ ਵੀ ਤੁਸੀਂ ਸਿੱਖ ਸਿਆਸਤ ਨੂੰ ਸੰਬੋਧਨ ਹੀ ਕਿਉਂ ਕਰ ਰਹੇ ਹੋ? ਸਿੱਖ ਸਿਆਸਤ ਆਪਣੇ ਰੰਗ ਦੀ ਹੈ, ਮਾਨ ਸਾਹਿਬ ਦੀ ਆਪਣੀ ਸਿਆਸਤ ਹੈ, ਰਵਿੰਦਰ ਦੀ ਆਪਣੀ ਸਿਆਸਤ ਹੈ, ਢੀਂਡਸੇ ਦੀ ਆਪਣੀ ਸਿਆਸਤ ਹੈ, ਅਮਰਿੰਦਰ ਸਿੰਘ ਦੀ ਆਪਣੀ ਸਿਆਸਤ ਹੈ, ਮਤਲਬ ਭਗਵੰਤ ਮਾਨ ਦੀ ਆਪਣੀ ਸਿਆਸਤ ਹੈ। ਇਹਦੀ ਕਿਹੜੀ ਸਿਆਸਤ ਦੀ ਗੱਲ ਕਰਕੇ? ਤੁਸੀਂ ਤਾਂ ਸਾਰਿਆਂ ਦੇ ਪ੍ਰਤੀਨਿਧ ਹੋ, ਮਤਲਬ ਤੁਸੀਂ ਜਿਹੜਾ ਮਤਲਬ ਅਕਾਲ ਦਲ ਸਿਆਸਤ ਸਾਰਿਆਂ ਦਾ ਪ੍ਰਤੀਨਿਧ ਹੈ। ਉਹ ਇਕੱਲੇ ਸ਼੍ਰੋਮਣੀ ਜਿਹੜਾ ਅਕਾਲੀ ਦਲ ਹੈ ਬਾਦਲ ਉਹਨੂੰ ਹੀ ਮਤਲਬ ਉਹਦੀ ਪੈਰਵਾਈ ਕਰਨ ਦੀ ਹੀ ਕੋਸ਼ਿਸ਼ ਕਿਉਂ ਕਰ ਰਹੇ ਨੇ? ਮੈਂ ਸਮਝਦਾ ਕਿ ਜਥੇਦਾਰ ਜਿਹੜੀ ਮਤਲਬ ਜਿਹੜੀ ਅਸਲ ਪ੍ਰੋਬਲਮ ਹੈ ਨਾ, ਜਿਹੜੀ ਤੁਹਾਨੂੰ ਮੁੰਡਿਆਂ ਨੂੰ ਸਮਝਣ ਦੀ ਲੋੜ ਹੈ, ਜਥੇਦਾਰ ਸਾਹਿਬ ਆਪਣਾ ਭਾਸ਼ਣ ਹੁਕਮਨਾਮਾ ਦੀ ਸੁਰ ਵਿੱਚ ਦੇ ਰਹੇ ਨੇ। ਜਥੇਦਾਰ ਨੂੰ ਸਮਝਣਾ ਚਾਹੀਦਾ ਹੈ ਕਿ ਜਦੋਂ ਉਹ ਭਾਸ਼ਣ ਕਰ ਰਹੇ ਨੇ ਉਹ ਲੋਕਾਂ ਨੂੰ ਵਿਦਿਤ ਕਰ ਰਹੇ ਨੇ, ਸੂਚਿਤ ਕਰ ਰਹੇ ਨੇ, ਸਮਝਾ ਰਹੇ ਨੇ, ਜਾਗ੍ਰਿਤ ਕਰ ਰਹੇ ਨੇ, ਪਰ ਉਹ ਹੁਕਮਨਾਮਾ ਦੀ ਸੁਰ ਵਿੱਚ ਨਹੀਂ ਕਰ ਸਕਦੇ ਵੀ ਐਂ ਕਰੋ। ਉਹ ਤਾਂ ਬੁੜਕ ਬੁੜਕ ਜਿਵੇਂ ਗੱਲ ਕਰ ਰਹੇ ਸੀ, ਇਮੋਸ਼ਨਲ ਪਿੱਚ 'ਤੇ ਜਾ ਕੇ ਗੱਲ ਕਰ ਰਹੇ ਸੀ, ਉਹ ਤੋਂ ਲੱਗਦਾ ਸੀ ਕਿ ਉਹ ਉਹਨਾਂ ਨੂੰ ਸੁਣਾ ਰਹੇ ਨੇ ਵੀ ਤੁਹਾਨੂੰ ਕਰਨਾ ਹੀ ਪਏਗਾ, ਜਾਣੀ ਸ਼੍ਰੋਮਣੀ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਫੀਲਡ ਵਿੱਚ ਜਾਣਾ ਹੀ ਪਏਗਾ। ਅਤੇ ਸੁਖਬੀਰ ਸਿੰਘ ਬਾਦਲ ਨੇ ਕਹਿ ਵੀ ਦਿੱਤਾ ਵੀ ਜਥੇਦਾਰ ਦਾ ਹੁਕਮ ਹੋ ਗਿਆ ਜਾਵਾਂਗੇ। ਉਹ ਭਾਈ ਕਿਹੜੇ ਜਥੇਦਾਰ ਦਾ ਹੁਕਮ ਹੈ ਜਿਹੜਾ ਤੁਹਾਡੇ ਹੁਕਮ ਨਾਲ ਬਣਿਆ ਹੋਇਆ? ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਇਆ ਸ਼੍ਰੋਮਣੀ ਕਮੇਟੀ ਪ੍ਰਧਾਨ ਜਥੇਦਾਰ ਅਕਾਲ ਤਖ਼ਤ ਨੂੰ ਆਪਣਾ ਇੰਪਲਾਈ ਸਮਝਦਾ ਹੈ, ਉਹਦੇ ਕਹੇ ਤੋਂ ਮਤਲਬ ਉਹ ਕਿਹੜੀ ਮਤਲਬ ਪਿੱਚ ਬਹਾਲ ਕਰਨਗੇ? ਉਹ ਅਧਿਆਤਮਕ ਪ੍ਰਤੀਨਿਧ ਹੈ, ਸਿਆਸੀ ਪ੍ਰਤੀਨਿਧ ਨਹੀਂ ਹੈ। ਸ਼੍ਰੋਮਣੀ ਕਮੇਟੀ ਧਾਰਮਿਕ ਪ੍ਰਤੀਨਿਧ ਹੈ, ਮਤਲਬ ਉਹ ਵੀ ਸਿਆਸੀ ਪ੍ਰਤੀਨਿਧ ਨਹੀਂ ਹੈ। ਧਰਮ ਵਿੱਚ ਅਧਿਆਤਮ ਆ ਸਕਦਾ ਹੈ, ਸਿਆਸਤ ਵਿੱਚ ਅਧਿਆਤਮ ਨਹੀਂ ਆਉਣਾ, ਕਿਉਂਕਿ ਮਤਲਬ ਬਾਦਲ ਸਾਹਿਬ ਦੀ ਅਗਵਾਈ ਵਿੱਚ ਜਿਵੇਂ ਇੱਕ ਵਾਰ ਅਸੀਂ ਉਹ ਗਵਾ ਲਿਆ, ਉਹਨੂੰ ਮੁੜ ਕੇ ਇਸ ਪਾਸੇ ਨੂੰ ਨਹੀਂ ਲਿਆ ਸਕਦੇ। ਮੈਂ ਇਹ ਸਮਝਦਾ ਹੁਣ ਇਹ ਹੈ ਕਿ ਭਾਸ਼ਣ ਕਰਨ ਲੱਗਿਆਂ ਜਥੇਦਾਰ ਸਾਹਿਬ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ। ਮੇਰਾ ਮਸ਼ਵਰਾ ਇੱਕ ਬਜ਼ੁਰਗ ਦੇ ਤੌਰ 'ਤੇ, ਜਥੇਦਾਰ ਦੇ ਬਜ਼ੁਰਗ ਦੇ ਤੌਰ 'ਤੇ, ਕਿਉਂਕਿ ਮੈਂ ਸੀਨੀਅਰ ਹਾਂ, ਮੈਨੂੰ ਉਹਨੂੰ ਅਕੈਡਮਿਸ਼ਨ ਮੰਨਦਾ, ਮੈਂ ਉਹਦੀ ਇੱਜ਼ਤ ਕਰਦਾ, ਮੈਂ ਉਹਦੀ ਬੜੀ ਸੋਭਾ ਕਰਦਾ, ਮੈਨੂੰ ਸਮਝਦਾ ਵੀ ਉਹਨੂੰ ਗੱਲ ਸਮਝ ਆ ਸਕਦੀ ਹੈ। ਮੈਂ ਸਮਝਾਉਣੀ ਦੇ ਤੌਰ 'ਤੇ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਤੁਸੀਂ ਆਪਣਾ ਜਿਹੜਾ ਭਾਸ਼ਣ ਹੈ ਦੇਣ ਤੋਂ ਦੇਣ ਵੇਲੇ ਇਹ ਧਿਆਨ ਵਿੱਚ ਰੱਖਿਆ ਕਰੋ ਕਿ ਇਹ ਤੁਹਾਨੂੰ ਬੜੇ ਧਿਆਨ ਨਾਲ ਸੁਣਿਆ ਜਾ ਰਿਹਾ ਹੈ, ਤੁਹਾਨੂੰ ਕਾਮਾ ਫੁੱਲ ਸਟਾਪ ਲਾ ਕੇ ਲੋਕਾਂ ਨੇ ਆਪਣੇ ਆਪਣੇ ਅਰਥ ਕੱਢਣੇ ਨੇ, ਅਤੇ ਜੇ ਤੁਸੀਂ ਨੰਗੇ ਪੁੰਗੇ ਹੀ ਗੱਲ ਕਹਿ ਦਿਓਗੇ ਤਾਂ ਫਿਰ ਤਾਂ ਅਰਥ ਕੱਢਣ ਦੀ ਵੀ ਲੋੜ ਨਹੀਂ ਪਈ, ਲੋਕ ਸਿੱਧੇ ਸੋਚ ਲੈਣਗੇ ਵੀ ਜਥੇਦਾਰ ਅਕਾਲ ਤਖ਼ਤ ਜਿਹੜਾ ਹੈ ਉਹ ਕੀ ਕਰ ਰਿਹਾ। ਮੇਰੇ ਮੁਤਾਬਕ ਜਥੇਦਾਰ ਅਕਾਲ ਤਖ਼ਤ ਦੇ ਭਾਸ਼ਣ ਨੇ ਇੱਕ ਵਾਰ ਫਿਰ ਇਹ ਗੱਲ ਸਾਹਮਣੇ ਲਿਆਂਦੀ, ਸਵਾਲ ਖੜ੍ਹਾ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਦੀ ਬਹਾਲੀ ਤੋਂ ਬਿਨਾਂ ਸਿੱਖੀ ਦੀ ਬਹਾਲੀ ਨਹੀਂ ਹੋ ਸਕਦੀ। ਇਹ ਤਾਂ ਬਾਦਲ ਸਾਹਿਬ ਪਹਿਲਾਂ ਹੀ ਕਹਿੰਦੇ ਸਨ,
कि जेड़े अकाली दल ने की किया बादल साहब बादल अकाली दल ने की किया उन्होंने कहा कि जिन्होंने ही सिख मना गया सिख है जो नहीं मना गया नहीं मैं सिख ये नहीं हो सकता ना हालांकि वो तो 1995 कह के पंजाबी पार्टी बना चुके थे उन्होंने फिर भी पंथ नूं उन्होंने अपनी मर्जी नाल वरत्या ते वो दो विधानां दे तौर ते सामने भी आया वह मुकदमे भी भुगत रहे हैं हुण जिहड़ी गल दा सारी दुनिया नूं पता लग गया है वह गल जिहड़ी है कल्ले मतलब जसदार साहब नूं क्यों नहीं पता लगती आरजी जसदार ने चलो तुसीं कहण लगे कोई तुहाडी कोई गल है दसो पर अज तक कदे राम रहीम जा बेअदबी बरगाड़ी आले मसलियां दे उत्ते सीधा नहीं बोले कि बादलो तुहाडी सरकार दे विच की होया इस उत्ते क्यों नहीं आउंदे लोग जेड़े ने ओह बार बार यही गल कहंदे ने कि जथेदार साहब तुसी बादल परिवार दा बचा कर रहे हो अकाली दल ने कही जन बादल परिवार के असल अकाली दल खालस अकाली दल साडा ही है पर लोग कहंदे अकाली दल है जरूर है पर ओह तुहाडे कब्जे अधीन आया होया तुसी हाईजैक कीता होया ये ठीक है बिल्कुल मतलब ये बुझा कह रहे हो कि जथेदार साहब जथेदार संस्था ने हालांकि मतलब जथेदार संस्था ने वो भूमिका नहीं निभाई जी बरगाड़ी वाले इशू नूं सुलझाउण वास्ते निभाई जानी चाहिए सी जे जथेदार साहब आप अगे लगते उत्थे जाके आप बैठते होया कि जेडे पैरल जथेदार ने वो जथेदार के तौर पर बह गए मंड उत्थे जाके बह गया उहदे नाल जिहड़ियां साडे गल विच होर स्यापे पै गए कि सियासत ने तो दखल दिता ही दिता सियासत उसने दखल दिता दिता जिहड़ी सियासत सिखां ने प्रवान ही नहीं की हुई यानी जिहड़ी मतलब रेडिकल सियासत है उन्होंने पंजाब ने रिस्पोंड नहीं किया इस वेल दुनिया भर में रिस्पोंड नहीं हो रहा पर अजे भी वह मान दल जिहड़ा है वह इस गल से खड़ा है ज मतलब दल खालसा इस गल से खड़ा है कि इतने दल मतलब जरा सारे खालिस्तानी बने हुआ खालिस्तानी पॉलिटिक्स ही असल पॉलिटिक्स रेडिकल पॉलिटिक्स ही पॉलिटिक्स असल है असल वो हूँ भी इस वे भी वह नहीं चाहते कि बड़गारी वाले इशू ते कोई होर आ जाए फर्ज करो सुखपाल खहरा आएगा तो उन्होंने गिरदान देंगे यदि दाड़ी कटी हुई है ज मतलब हो मेरा मतलब यह है कि उत्थे अकाल तख्त की गैर हाजरी में अकाल तख्त की जी स्पेस खाली सी उत्थे आ लोग खलोते गए तो अपनी अपनी सियासत करते गए मैनू सियासत से कोई इतराज नहीं वो भी सियासत कर बरगाड़ी की भी सियासत कर बरगाड़ी की सियासत ने दो सीएम तीन खा लेने तीजे खाने फिर दी आ मतलब बरगाड़ी की सियासत जी सूट करती है सारे बरगाड़ी की सियासत सरसे वाले साहब भी सूट करती है बरगाड़ी की सियासत बादल साहब भी सूट कर रही है हूँ तो क्योंकि बादल साहब का कह रहे हैं साड़ी का कसूर ही कोई नहीं परचे जरा ना ही है नहीं मतलब उत्थे सुमित सैनी होनी फिरते हैं वो ऐसे उलझा च पै गई है कि उन्होंने असी पंथक सुर में उरा हल करना चाहिए जथेदार अकाल तख्त अकाल तख्त लगातार एक कंसल्टेशन वास्ते बंदे बुलाने चाहिए सी तो उन्होंने देखना चाहिए भी साड़ी अंदर क्योंकि साड़ा मसला है तो असी हल की कर सकते हैं सब मतलब जिहड़ा पंजाब है पंजाब तो मतलब बनया ही होया पंजाबी सूबा जिहड़ा बनया ही होया सिखां दी मेजोरिटी एरिया बनया होया इत्थे सिखां दे खिलाफ कोई गल हो नहीं सकती पर जे हो रही है तो यह मतलब असी हुण दी आग्या दे रहे हैं जे हो रही है तो यह मतलब साडे उत्तों की कोई लंघ रहा है जे हो रही है तो असी अपनी भरोसा आप गवाया होया ये सारिया गल्लां जिहड़ियां ने यह कौन सोचेगा ये असी आप सोचांगे ये मैं सोचांगा ये तुसी सोचोगे ये जथेदार सोचेगा ये प्रधान श्रोमणी कमेटी सोचेगा प्रधान SCPC DGPC सोचेगा इन्हां लोगों इस इशू से कदे इकट्ठे नहीं होंगे अकाली दल के खिलाफ बादल के खिलाफ अकाली दल बुला सारे इकट्ठे हो जाएंगे बादल मतलब श्रोमणी कमेटी के खिलाफ मतलब आवाज़ उठानी है तो कालका जी की आवाज़ से उसे लोग बथेरे इकट्ठे हो जाएंगे मैं ये असी आपो भी दी उलझन का राह की लभ रहा है असी धर्म के नाँ पर किहो जी सियासत कर रहे हैं असी सियासत करन दी थां ते सियासी एजेंट क्यों बनते जाते हैं मतलब श्रोमणी अकाली दल दा एजेंट प्रधान श्रोमणी कमेटी हो जाए तो होर किसी सियासत का एजेंट प्रधान DGPC हो जाए ये तो सिखी के हक च नहीं ना जाता यह तो साड़ी स्पिरिट के हक च नहीं जाता इन्हें ही जाना चाहिए हूँ सवाल है कि तो मुद्दा तुम उठाया कि जरा अकाल तख्त का भाषण है अकाल तख्त के जथेदार का यह भाषण कुछ उन्होंने गिनती चुनती के भाषण ने जोड़े वो समझने के सारे बेस्ट भाषण ने वो अच्छे बोले उन्होंने बड़ा अच्छे आर्गूमेंट दितिया पर प्रभाव की पिया प्रभाव जरा मैं समझा कि अकाली दल जी उन्हें सामने ये आ गया अकाली दल की जी पढ़त है अकाली दल बादल की उ मूल मसला है
अकाली दल बादल की पढ़त किवें बहाल करनी है, यह मूल मसला यह सामने आया। अकाली दल वास्ते धर्म नूं किवें वरतना है यह सामने आया। अकाली दल वास्ते धर्म दे अकाली दल के हाथों में ही धर्म सुरक्षा रह सकता सुरक्षित रह सकता यह भी सामने आया। कर ही रहे ना उन्होंने बिच ये भी मतलब गल आई कि श्रोमणी कमेटी के लोग कब्जा करन फिरते हैं। भाई कब्जा करनगे ना, कब्जा तो सियासी कर सकती है ना, धर्म वाले तो की करेंगे कब्जा। तुसी मतलब जथेदार अकाल तख्त ये सोचे ना कि सियासी दखल घटाया किमें जा सकता, सियासी दखल बंद किमें किया जा सकता है, सियासी दखल जथेदार के हुक्म बंद किया जा सकता ना। भी जिहड़ा सियासत का मैंबर होएगा, सियासत का किसी सियासी ग्रुप का मैंबर होएगा, भावें वह सरने का अकाली दल हो, भावें वह मतलब कालका का अकाली दल हो, मनजीत का अकाली दल हो, मतलब रविंदर का अकाली दल हो, जिहड़ा अकाली दल बनाई फिरदा सियासी उहदा मैंबर जिहड़ा है वह श्रोमणी कमेटी इलैक्शन नहीं लड़ सकता। मतलब एक ये आवे ना सामने, असी दुनिया भर के सिखां नूं आवाज़ मार सकते हैं कि तुसी आओ ते आन के अपने धार्मिक प्रतिनिधि दिओ। मैं मतलब कनेडा से पिछले 2.5 महीने तो मैं उत्थे लोगों नाल गल करदा रहा, उत्थे दे गुरद्वारे जिहड़े ने वह सारे ये चाहुंदे ने कि इत्थे धर्म की मतलब जिहड़ी है वह धर्म धार्मिक बंदे अगे आउण ते जिहड़ी पंजाब की सियासत है वह गल ना पवे। हुण ये होया कि जहेदार साहब ने तो इस वेले अपने भाषण नाल ये गल अगे लियांदी कि अकाली दल की वकालत ही उन्होंने भाषण है, अकाली दल की सीधी वकालत, अकाली दल की टेढ़ी वकालत, अकाली दल की वकालत का बहाना, अकाली दल के वकालत वाल मतलब सुर यो गल सामने आई ने ना। जे नहीं आई तो जथेदार साहब मैं पूछ लो मतलब भी भाई तू कह रहा मैं अकाली दल की गल कर रहा कितने कर रहा, तो मैं उन्होंने दसदा भी बोलो तो मैं तुम्हें कामे फुटस्टाप ला के दस दिना भी कि गल जी अकाली दल वालों जा रही है। क्योंकि जथेदार अपनी नौकरी तो पक्की कर रहा है, जथेदार धर्म की गल पक्की नहीं कर रहा। मैं ये गल कहना चाहता प्रोफेसर, हुण सवाल ये आ कि एक पासे तो जथेदार कार्यकारी जथेदार जिहड़े ने वह अपने वालों भाषण दे रहे हैं, दूजे पास श्रोमणी गुरुद्वारा प्रबंधक कमेटी के प्रधान हरजिंदर सिंह धामी वह भी इदा लगता है कि वह भी उही सुर जिहड़े अकाली दल दे विचों वजदे ने जां फिर एक जथेदारी वाले सुर इदा लगता है कि वह भी अपने तौर के उत्ते एक जथेदार स्थापित हो चुके ने। वह भी उस ढंग नाल कह रहे हैं कि बीजेपी जिहड़ी है आर एस एस सीधा ना लैंदे ने, संघ जिहड़ा आ उह श्रोमणी गुरुद्वारा प्रबंधक कमेटी ते कब्जा करना चाहुंदा। इहनूं कितना देखदे हो तुसीं? इक मैं होर नाल इहदे जोड़दे आ कि जदों हर घर तिरंगे दी गल चलदी आ, मैं तुहानूं दस्सिया सी कि नोटिस जिहड़ा हरियाणे च जारी होया उत्थों दे गुरद्वारा पंजोखरा साहब ते इक होर जिहड़ा इतिहासक गुरद्वारा जां कुछ उत्थे मंदरां दे बाहर भी जिहड़ा उत्थे जिक्र कीता गया कि उत्थे प्रचार करो इस तरीके दा, की आपां इसनूं समझिया जाए कि वाकई आर एस एस दी दखलअंदाजी दा सवाल है? देखो ये तो कंध ते लिखा होया कि आर एस एस से हर थान से दखलअंदाजी कर ही रही है, और साढ़े गल अपनी ढंग मुद्दे पा रही है। हुण तुसीं धामी साहब की गल की, धामी साहब की सुर विच जथेदार की सुर विच फर्क है। धर्म धामी साहब ज़्यादा पुख्ता ने उस गल, धामी साहब सीधा उन्होंने डील कर रहे हैं, क्योंकि बादल की परिवार की ये इस वे जी वाटरलू है ये है कि उन्होंने पता है भी सियासत साढ़े हाथ चो निकल चुकी हुई है, तो हूँ वह अपनी ताकत श्रोमणी कमेटी के राही बहाल रखना चाहते हैं। तो ये पुरानी उन्होंने सुर अलाप दी है, जी बादल साहब बहुत पुराना मुढ़े कहते होंगे सी भी मैं श्रोमणी कमेटी से यह कब्जा करना चाहते हैं। भाई भाई तुम कब्जा करी बैठे हो तो तुम कहने कब्जा करना चाहते हैं, किनू दस रहे हो? धामी साहब ये दसते हैं कि बात श्रेणी से कब्जा करना चाहते हैं, हूँ ये नहीं दसते भी कब्जे कब्जा किमें करना चाहते हैं। असी स्पेस का नहीं दे रहे, स्पेस ये है कि एक सियासी पार्टी कब्जा करी बैठी है, तो ये स्पेस ये पैदा हो गई कि कोई भी सियासी पार्टी कब्जा कर सकती है। असी सियासत सियासतदानों कन्वे क्यों नहीं कर पा रहे कि असी ये धर्म से धर्म धर्म दिया धार्मिक संस्थावां ते सियासी कब्जा बर्दाश्त नहीं करांगे। ये है हुण मतलब मैं तो यह भी कहना कि मैं ये नहीं कह रहा कि मतलब इस वे श्रोमणी कमेटी नूं बादलों के कब्जे तो मुक्त कराने की प्रॉब्लम है। मैं समझा कि सिख सियासत के कब्जे तो मुक्त कराने की गए, जे असी बादलों नूं हटा के एक होर सियासी पार्टी अगे ले आवांगे तो वह गलत होएगा। मैनू लोग पुछते ने कि तुहाडे कोल बदल की है सुखबीर का, मैं क्या मेरे को बदल होना है? सुखबीर का बदल जरा पंथ को है, जे पंथ का दरवाजा ही बंद कर लोगे, जे तुम मतलब किसी की गल ही नहीं सुनोगे
ਤੇ ਫਿਰ ਮਤਲਬ ਉਹ ਕਿਵੇਂ ਹੋ ਗਿਆ, ਗੱਲ ਕਿਵੇਂ ਨਹੀਂ ਸੁਣੋਗੇ ਤੁਸੀਂ, ਕਹੋਗੇ ਕਿਵੇਂ ਨਹੀਂ ਸੁਣਦੇ, ਇਵੇਂ ਨਹੀਂ ਸੁਣਦੇ ਵੀ ਪੰਥ ਦਾ ਦਰਵਾਜ਼ਾ ਬੰਦ ਕਰਕੇ ਇੱਕ ਤੇ ਧਾਮੀ ਸਾਹਿਬ ਖੜੇ ਨੇ, ਪੰਥ ਦਾ ਦਰਵਾਜ਼ਾ ਭਰ ਕੇ ਜਿਸ ਤਰ੍ਹਾਂ ਅਕਾਲ ਤਖ਼ਤ ਕਰਵਾਉਣ ਲਈ ਖੜਾ ਹੈ। ਹੁਣ ਪੰਥ ਦੀ ਗੱਲ ਸੁਣੇਗਾ ਕੌਣ? ਮੈਂ ਸੁਖਵਿੰਦਰ ਤੇਰੇ ਨਾਲ ਜਿਵੇਂ ਗੱਲ ਕਰ ਰਿਹਾ, ਮੈਂ ਇਹ ਮਤਲਬ ਜਿਸ ਤਰ੍ਹਾਂ ਅਕਾਲ ਤਖ਼ਤ ਨਾ ਕਿ ਇੰਨੀ ਇਸ ਤਰ੍ਹਾਂ ਮੇਰੇ ਕੋਲ ਮੇਰੀ ਉਹ ਗੱਲ ਕਿਉਂ ਨਹੀਂ ਕਹਿੰਦੇ, ਮੈਨੂੰ ਸੁਣਨ ਦੀ ਮੌਕਾ ਕਿਉਂ ਨਹੀਂ ਦਿੰਦੇ, ਮੈਨੂੰ ਧਾਮੀ ਸਾਹਿਬ ਇਹ ਮੌਕਾ ਕਿਉਂ ਨਹੀਂ ਦਿੰਦੇ, ਮੈਨੂੰ ਸੁਖਬੀਰ ਬਾਦਲ ਇਹ ਮੌਕਾ ਕਿਉਂ ਨਹੀਂ ਦਿੰਦਾ, ਮੈਨੂੰ ਸੁਖਬੀਰ ਬਾਦਲ ਨੇ ਕਿਉਂ ਨਹੀਂ ਪੁੱਛਦੇ ਕਿ ਭਾਈ ਤੂੰ ਕਹੀ ਜਾਂਦਾ ਕਿ ਬਾਦਲਾਂ ਦੇ ਮਰੇ ਬਿਨਾਂ ਪੰਥ ਬਚਦਾ ਨਹੀਂ, ਇਹ ਕੀ ਗੱਲ ਹੋਈ? ਮੈਂ ਮਤਲਬ ਉਹਨਾਂ ਨੂੰ ਦੱਸਾਂ ਵੀ ਮੈਂ ਵਧੀਕੀ ਹੈ ਬੇਵਕੂਫੀ ਕਿਉਂ ਕਰ ਰਿਹਾ, ਮੈਨੂੰ ਮੈਂ ਨਹੀਂ ਕਹਿੰਦਾ ਮੈਂ ਹੀ ਠੀਕ ਹਾਂ, ਮੈਂ ਸਮਝਦਾ ਕਿ ਮੈਂ ਚੀਕ ਇਹ ਮਾਰ ਰਿਹਾ ਕਿ ਯਾਰ ਕੁਝ ਗੱਲ ਹੈ ਉਹਦੇ ਬਾਰੇ ਸੋਚੋ। ਹੁਣ ਤੁਸੀਂ ਮਤਲਬ ਇਸ ਵੇਲੇ ਮਸਲਾ ਖੜਾ ਹੋ ਗਿਆ ਕਿ ਮਤਲਬ ਇਹ ਮਸਲਾ ਬਣ ਜਾਣਾ, ਹੁਣ ਅਸਲ ਮਸਲੇ ਦੀ ਜੜ ਕੀ ਆ? ਹੁਣ ਅੱਜ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਜਿਹੜੀ ਤੁਸੀਂ ਹਰਿਆਣੇ ਦੇ ਹਵਾਲੇ ਨਾਲ ਕਹੀ, ਸਰਕਾਰ ਨੇ ਹੁਕਮ ਕਰਤਾ ਕਿ ਤਿਰੰਗ ਘਰ ਘਰ ਤਿਰੰਗੇ ਦੀ ਮੁਹਿੰਮ ਜਿਹੜੀ ਇਹਨੂੰ ਚਲਾਓ, ਕਿਉਂਕਿ ਮੋਦੀ ਸਾਹਿਬ ਨੇ ਫੈਸਲਾ ਕਰਤਾ, ਮੋਦੀ ਸਾਹਿਬ ਦੇ ਮੂੰਹ ਤੋਂ ਨਿਕਲ ਗਿਆ, ਹੁਣ ਉਹਨਾਂ ਵਾਸਤੇ ਇਹ ਮਤਲਬ ਸਿਆਸੀ ਬਾਣੀ ਹੋ ਗਈ ਹੈ, ਹੁਣ ਸਿਆਸੀ ਬਾਣੀ ਉਹ ਲਾਗੂ ਕਰਨਗੇ। ਜੇ ਸਿਆਸੀ ਬਾਣੀ ਲਾਗੂ ਕਰਨ ਦਾ ਇੱਕ ਤਰੀਕਾ ਜਿਹੜਾ ਹੈ ਉਹ ਹੈ ਕਿ ਝੰਡਾ ਲਹਿਰਾ ਦਿਓ, ਮੇਰੇ ਹੱਥ 'ਚ ਤਿਰੰਗਾ ਹੋਵੇ, ਮਤਲਬ ਨੈਸ਼ਨਲ ਸਾਡਾ ਫਲੈਗ ਹੈ ਮੇਰੇ ਹੱਥ 'ਚ ਉਹਦੇ, ਠੀਕ ਹੈ। ਹੁਣ ਮੇਰੇ ਹੱਥ ਵਿੱਚ ਇੱਕ ਸਿੱਖ ਦੇ ਤੌਰ 'ਤੇ ਮਤਲਬ ਆਪਣਾ ਨਿਸ਼ਾਨ ਸਾਹਿਬ ਵੀ ਹੈ, ਮੈਨੂੰ ਉਹ ਵੀ ਮੇਰਾ ਝੰਡਾ ਹੈ। ਹੁਣ ਜਿਹੜੀ ਪਾਰਟੀ ਰੈਡੀਕਲ ਦੇ ਕਹਿ ਰਹੇ ਨੇ ਕਿ ਤੁਸੀਂ ਉਸ ਦਿਨ ਨਿਸ਼ਾਨ ਸਾਹਿਬ ਚਲਾਓ, ਇਹਦਾ ਮਤਲਬ ਹੋਇਆ ਕਿ ਸਰਕਾਰ ਨੂੰ ਇਹ ਦੱਸੋ ਕਿ ਆਹ ਬੰਦੇ ਜਿਹੜੇ ਨੇ ਇਹ ਨੈਸ਼ਨਲ ਪਰਸਪੈਕਟਿਵ 'ਚ ਕੰਮ ਕਰਨ ਨੂੰ ਤਿਆਰ ਨਹੀਂ ਹਨ। ਇੱਕ ਪਾਸੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਦੇਸ਼ ਦੇ ਕਾਨੂੰਨ ਨੂੰ ਮੰਨ ਰਹੇ ਹੋ, ਜਾ ਕੇ ਸਹੁੰ ਚੁੱਕ ਰਹੇ ਹੋ, ਉਹਨਾਂ ਕੋਲ ਤਨਖਾਹ ਲੈ ਰਹੇ ਹੋ, ਉਹਨਾਂ ਦੇ ਪੈਸੇ ਵਰਤ ਰਹੇ ਹੋ, ਅਤੇ ਦੂਜੇ ਪਾਸੇ ਕਹਿੰਦੇ ਹੋ ਵੀ ਮਤਲਬ ਤੁਸੀਂ ਤਿਰੰਗੇ ਨੂੰ ਮੰਨੋ ਨਾ। ਇਹ ਮੂਰਖ ਕਿਹਨੂੰ ਬਣਾਇਆ ਜਾ ਰਿਹਾ? ਮੇਰੇ ਵਾਸਤੇ ਦੋਨੇ ਝੰਡੇ ਮਤਲਬ ਜਿਹੜੇ ਨੇ ਪਵਿੱਤਰ ਨੇ, ਕੋਈ ਮੇਰਾ ਨੈਸ਼ਨਲ ਫਲੈਗ ਜਿਹੜਾ ਹੈ ਉਹ ਮਤਲਬ ਹੈਗਾ ਤਿਰੰਗਾ, ਅਤੇ ਮੇਰਾ ਪੰਥਕ ਫਲੈਗ ਜਿਹੜਾ ਹੈ ਉਹ ਕੇਸਰੀ ਨਿਸ਼ਾਨ ਸਾਹਿਬ ਹੈ। ਮੈਨੂੰ ਜਦੋਂ ਪੰਥਕ ਨਿਸ਼ਾਨ ਸਾਹਿਬ ਦੀ ਲੋੜ ਪਏਗੀ ਤਾਂ ਮੈਂ ਕੇਸਰੀ ਨਿਸ਼ਾਨ ਸਾਹਿਬ ਹੀ ਚਲਾਵਾਂਗਾ, ਪਰ ਜਦੋਂ ਉਹ ਨੈਸ਼ਨਲ ਪਰਸਪੈਕਟਿਵ ਵਿੱਚ ਲੋੜ ਪਏਗੀ ਤਾਂ ਤਿਰੰਗਾ ਹੀ ਚਲਾਇਆ ਜਾਏਗਾ। ਨਾਲੇ ਨਾਲੇ ਸਾਹਿਬ ਇਹ ਵੀ ਤਾਂ ਕਿਹਾ ਜਾ ਰਿਹਾ ਨਾ ਕਿ ਆਲਰੇਡੀ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਹਰ ਪਿੰਡ ਹਰ ਕਸਬੇ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਗਲੀ ਗਲੀ ਬਹੁਤ ਗੁਰਦੁਆਰਾ ਸਾਹਿਬ ਨੇ ਉੱਥੇ ਝੂਲ ਰਹੇ ਨੇ ਨਿਸ਼ਾਨ ਸਾਹਿਬ। ਕੀ ਤੁਸੀਂ ਇਹਦੇ ਜ਼ਰੀਏ ਸਿਆਸਤ ਕਰ ਰਹੇ ਹੋ ਜਿਹੜਾ ਲੋਕਾਂ ਨੂੰ ਉਕਸਾ ਰਹੇ ਹੋ ਕਿ ਜੀ ਤੁਸੀਂ ਆਪਣੇ ਘਰਾਂ ਤੇ ਲਾਓ? ਉਹ ਤਾਂ ਇੱਕ ਸ਼ਰਧਾ ਦਾ ਮਸਲਾ ਆ, ਇੱਕ ਪਾਸੇ ਦੇਸ਼ ਦੀ ਗੱਲ ਹੈ, ਦੂਜੇ ਪਾਸੇ ਸ਼ਰਧਾ ਦੀ ਗੱਲ ਹੈ ਤੁਹਾਡੀ। ਨਹੀਂ ਦੋਨੇ ਗੱਲ ਠੀਕ ਨੇ ਬੱਚੇ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਮੈਨੂੰ ਤੁਸੀਂ ਠੀਕ ਕਹਿ ਰਹੇ ਹੋ ਕਿ ਨਿਸ਼ਾਨ ਸਾਹਿਬ ਦੀ ਥਾਂ ਤੇ ਤਿਰੰਗਾ ਚਲਾਓ ਇਹ ਕਦੇ ਕਿਸੇ ਨੇ ਨਹੀਂ ਕਿਹਾ, ਨਹੀਂ ਕਿਹਾ ਤਿਰੰਗੇ ਦੀ ਥਾਂ ਤੇ ਨਿਸ਼ਾਨ ਸਾਹਿਬ ਚਲਾਓ, ਸਾਨੂੰ ਨਹੀਂ ਕਹਿਣਾ ਚਾਹੀਦਾ, ਨਹੀਂ ਕਹਿਣਾ ਚਾਹੀਦਾ। ਹੁਣ ਅਸੀਂ ਇਹ ਕਹਿ ਰਹੇ ਹਾਂ ਔਰ ਬੜੀ ਦਨਾਉਂਦੇ ਕਹਿ ਰਹੇ ਹਾਂ, ਮਤਲਬ ਬਲਗਾੜੀ ਬੈਠ ਕੇ ਫੈਸਲਾ ਕਰਕੇ ਲੋਕ ਜਿਹੜੀਆਂ ਜਥੇਬੰਦੀਆਂ ਨੇ ਉਹ ਮਤਲਬ ਨਾਅਰੇ ਮਾਰ ਮਾਰ ਕੇ ਕਹਿ ਰਹੀਆਂ ਨੇ, ਤੇ ਇਹਦਾ ਮਤਲਬ ਅਸੀਂ ਇੱਕ ਹੋਰ ਨਵੀਂ ਕਿਸਮ ਦੀ ਸਿਆਸਤ ਜਿਹੜੀ ਆ ਉਹ ਮਤਲਬ ਉਹਦੇ ਉਸ ਪਾਸੇ ਨੂੰ ਤੁਰ ਰਹੇ ਹਾਂ, ਉਸ ਸਿਆਸਤ ਵਿੱਚ ਦਖਲ ਅੰਦਾਜ਼ੀਆਂ ਹੋ ਰਹੀਆਂ ਨੇ। ਮੈਂ ਚੱਲ ਉਹਦੇ ਬਾਰੇ ਤੇ ਜਦੋਂ ਆਏਗੀ ਸਾਹਮਣੇ ਦੇਖੀ ਜਾਏਗੀ, ਮਤਲਬ ਹੱਲ ਦੀ ਘੜੀ ਇਹ ਹੈ ਕਿ ਮੇਰੀ ਮਤਲਬ ਮੈਂ ਵਾਰ ਵਾਰ ਕਹੀ ਜਾਂਦਾ ਕਿ ਇਸ ਵੇਲੇ ਸਾਡੇ ਧਰਮ ਨੂੰ ਸਾਡੀ ਸਿਆਸਤ ਤੋਂ ਸਿੱਖ ਸਿਆਸਤ ਤੋਂ ਖਤਰਾ ਹੈ, ਉੱਥੋਂ ਬਚਾਓ। ਸਿੱਖ ਸਿਆਸਤ ਦੇ ਕਿਹੜੇ ਰੰਗ ਦਾ? ਬਾਦਲ ਸਾਹਿਬ ਤੋਂ ਖਤਰਾ ਆਪਣੀ ਕਿਸਮ ਦਾ ਹੈ, ਮਤਲਬ ਜਿਹੜਾ ਦਲ ਖਾਲਸਾ ਤੋਂ ਆਪਣੀ ਕਿਸਮ ਦਾ ਹੈ, ਮਾਨ ਸਾਹਿਬ ਤੋਂ ਆਪਣੀ ਕਿਸਮ ਦਾ ਹੈ, ਢੀਂਡਸਾ ਸਾਹਿਬ ਤੋਂ ਆਪਣੀ ਕਿਸਮ ਦਾ ਹੈ। ਇਹਨਾਂ ਖਤਰਿਆਂ ਤੋਂ ਤਾਂ ਹੀ ਬਚ ਸਕਦੇ ਹਾਂ ਨਾ ਜੇ ਉਹਨਾਂ ਨੂੰ ਹੱਥ ਜੋੜ ਦਈਏ ਵੀ ਤੁਸੀਂ ਬਾਬਾ ਜੀ ਆਪਣੀ ਆਪਣੀ ਸਿਆਸਤ ਕਰੋ, ਰੈਡੀਕਲ ਰੈਡੀਕਲ ਸਿਆਸਤ ਕਰਨ, ਜਿਹੜਾ ਸ਼ਾਂਤੀ ਦੀ ਸਿਆਸਤ ਕਰਨ ਵਾਲਾ ਸ਼ਾਂਤੀ ਸਿਆਸਤ ਕਰੇ, ਜਿਹੜੀ ਦਲ ਬੁਲਾਂ ਦੀ ਸਿਆਸਤ ਕਰਨੀ ਉਹ ਵੀ ਕਰੀ ਜਾ ਜਿਹਨੇ ਕੋਲ ਹੁੰਦੀ ਹੈ। ਉਹ ਭਾਈ ਸਾਡੇ ਧਾਰਮਿਕ ਸੰਸਥਾਵਾਂ ਨੂੰ ਤੁਸੀਂ ਛੱਡ ਦਿਓ, ਸਾਡੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੀ ਢੰਗ ਨਾਲ ਤੁਰਨ ਦਿਓ। ਸਾਡੀ ਤੇ ਧਾਰਮਿਕ ਸੰਸਥਾ ਕੋਈ ਜਿਹੜੀ ਆ ਧਰਮ ਦੇ ਹਿਸਾਬ ਨਾਲ ਆਪਰੇਟ ਹੀ ਨਹੀਂ ਕਰ ਰਹੀ, ਉਹ ਤੇ ਸਿਆਸੀ ਏਜੰਡੇ ਮਤਲਬ ਆਪਰੇਟ ਕਰੀ ਜਾਂਦੀ ਹੈ। ਇਸ ਇਹੋ ਹੀ ਗੱਲ ਜਿਹੜੀ ਆ ਮੈਂ ਵਾਰ ਵਾਰ ਸਾਹਮਣੇ ਲਿਆਉਣਾ ਚਾਹੁੰਦਾ ਸੀ, ਤੇ ਮੈਂ ਕਹਿੰਦਾ ਕਿ ਜਿਹੜੇ ਲੋਕ ਇਹ ਸਮਝਦੇ ਨੇ ਸਿਆਸਤਦਾਨ ਇਸ ਵੇਲੇ ਦੇ ਸਾਰੇ ਜਿਹੜੇ ਪਾਵਰ ਨੇ, ਕਿਉਂਕਿ ਸਿਆਸਤ ਦੇ ਹੀ ਉਹ ਸ਼ਦਾਈ ਹੋਏ ਫਿਰਦੇ ਨੇ, ਉਹ ਸਮਝਦੇ ਨੇ ਕਿ ਸਿਆਸਤ ਤੋਂ ਬਿਨਾਂ ਸਿੱਖੀ ਦੀ ਸ਼ਾਨ ਬਹਾਲ ਨਹੀਂ ਕੀਤੀ ਜਾ ਸਕਦੀ। ਇਹ ਗੱਲ ਕਿਸੇ ਵੇਲੇ ਗਿਆਨੀ ਕਰਤਾਰ ਸਿੰਘ ਵੀ ਕਹਿੰਦੇ ਸਨ, ਗਿਆਨੀ ਕਰਤਾਰ ਸਿੰਘ ਕਹਿੰਦੇ ਸਨ ਵੀ ਤਾਕਤ ਲੈਣੀ ਚਾਹੀਦੀ ਹੈ ਤਾਂ ਕਿ ਕਮਿਊਨਿਟੀ ਦੀ ਤਾਕਤ ਰਾਹੀਂ ਸੇਵਾ ਕੀਤੀ ਜਾ ਸਕੇ। ਮਤਲਬ ਤਾਰਾ ਸਿੰਘ ਕਹਿੰਦੇ ਹੁੰਦੇ ਸੀ ਵੀ ਤਾਕਤ ਮਿਲੇ ਨਾ ਮਿਲੇ, ਪੰਥਕ ਤਾਂ ਬੁਲੰਦ ਰਹਿਣੀ ਚਾਹੀਦੀ ਹੈ। ਬਿਲਕੁਲ, ਹੁਣ ਇਹ ਹੈ ਵੀ ਤਾਕਤ ਜਦੋਂ ਖੁਸੀ ਗਈ ਹੈ, ਅਕਾਲੀ ਦਲ ਕੋਲ ਤਾਕਤ ਰਹੀ ਨਹੀਂ, ਤੇ ਪੰਥਕਤਾ ਦੀ ਬੁਲੰਦੀ ਵਾਲੀ ਗੱਲ ਤਾਂ ਕਰ ਲਓ। ਹੁਣ ਪੰਥਕਤਾ ਦੀ ਬੁਲੰਦੀ ਦੀ ਥਾਂ ਤੇ ਤੁਸੀਂ ਉਹਨੂੰ ਆਪਣੀ ਸਿਆਸਤ ਦਾ ਅੱਡਾ ਬਣਾ ਲਓ,
ਬਾਦਲ ਦਲ ਜੇ ਸ਼੍ਰੋਮਣੀ ਕਮੇਟੀ ਨੂੰ ਆਪਣੀ ਸਿਆਸਤ ਦਾ ਅੱਡਾ ਬਣਾ ਲਏ ਤੇ ਇਹ ਤੇ ਬੜੀ ਵੱਡੀ ਗੱਲ ਹੋ ਗਈ। ਇਹ ਤੇ ਮਤਲਬ ਗੁਰਦੁਆਰਾ ਸੁਧਾਰ ਲੈਣ ਲੋਕਾਂ ਮਿਸ਼ਨ ਵੀ ਪਏਗੀ ਨਾ। ਮੈਂ ਸਮਝਦਾ ਕਿ ਇਸ ਵੇਲੇ ਗੁਰਦੁਆਰਾ ਸੁਧਾਰ ਲੈਣ 2 ਦੀ ਲੋੜ ਹੈ, ਕਿਉਂਕਿ ਸਾਰੇ ਜਿਹੜੇ ਸਾਡੇ ਸਿੱਖ ਇੰਸਟੀਟਿਊਸ਼ਨ ਨੇ ਉਹ ਸਾਫਟ ਡੇਰਾਵਾਦ ਦੀ ਸ਼ਿਕਾਰ ਹੋ ਗਏ ਨੇ। ਜਿਹੜਾ ਮਤਲਬ ਸ਼੍ਰੋਮਣੀ ਕਮੇਟੀ ਹੈ ਉਹ ਉਸੇ ਤਰ੍ਹਾਂ ਹੀ ਚੱਲ ਰਹੀ ਹੈ ਜਿਵੇਂ ਮਤਲਬ ਢੱਡਰੀਆਂ ਦਾ ਡੇਰਾ ਚੱਲ ਰਿਹਾ, ਕੋਈ ਫਰਕ ਨਹੀਂ ਹੈ ਜਿਵੇਂ ਮਤਲਬ। ਪਰ ਇਹਦੇ ਵਿੱਚੋਂ ਅਸੀਂ ਨਿਕਲਣਾ ਕਿਵੇਂ ਆ ਬਾਹਰ, ਉਹਦੇ ਬਾਰੇ ਸੋਚਣ ਦੀ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਇਸ ਵੇਲੇ ਅਕਾਲ ਤਖ਼ਤ ਦੀ ਹੈ, ਉਹ ਨਹੀਂ ਨਿਭਰਿਆ। ਮੇਰਾ ਸਵਾਲ ਹੈ ਪ੍ਰੋਫੈਸਰ ਸਾਹਿਬ ਕਿ ਅਕਾਲੀ ਦਲ ਦੇ ਜਿਹੜੇ ਤਮਾਮ ਜਥੇਬੰਦਕ ਢਾਂਚਾ ਉਹ ਭੰਗ ਹੋ ਚੁੱਕਿਆ, ਸੁਖਬੀਰ ਸਿੰਘ ਬਾਦਲ ਫਿਰ ਵੀ ਪ੍ਰਧਾਨ ਨੇ ਕਿਉਂਕਿ ਸਾਰੇ ਅਧਿਕਾਰ ਉਹਨਾਂ ਨੂੰ ਦੇ ਦਿੱਤੇ ਸੀ, ਉਹਨਾਂ ਨੇ ਬਣਾਤੀ ਅਨੁਸ਼ਾਸਨ ਕਮੇਟੀ, ਮਨਪ੍ਰੀਤ ਸਿੰਘ ਇਆਲੀ ਦੂਜੇ ਬੰਨੇ ਨੇ, ਉਹਨਾਂ ਦੇ ਨਾਲ ਜਿਹੜੇ ਬਾਗੀ ਸੁਰਾਂ ਜਾਂ ਕਹਿ ਲਓ ਕਿ ਜਿਹੜੇ ਅਕਾਲੀ ਦਲ ਦੀ ਮੁੜ ਸੁਰਜੀਤੀ ਦੀਆਂ ਗੱਲਾਂ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਉਹ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਹੋਵੇ, ਚੰਦੂ ਮਾਜਰਾ ਸਾਹਿਬ ਨੇ, ਜਗਮੀਤ ਬਰਾੜ ਨੇ, ਉਹ ਆਪਸ ਵਿੱਚ ਮਿਲਦੇ ਨੇ, ਬੈਠਕਾਂ ਕਰਦੇ ਨੇ, ਗੱਲਾਂ ਬਾਤਾਂ ਹੁੰਦੀਆਂ, ਇਧਰੋਂ ਇਹਨਾਂ ਨੇ ਅਨੁਸ਼ਾਸਨੀ ਕਮੇਟੀ ਬਣਾ ਦਿੱਤੀ। ਫਿਰ ਸਵਾਲ ਉਹੀ ਉੱਠਦਾ ਕਿ ਤੁਸੀਂ ਸਾਰੇ ਅਧਿਕਾਰ ਸੁਖਬੀਰ ਸਿੰਘ ਬਾਦਲ ਨੂੰ ਦੇਣ ਚ ਮਜਬੂਰੀ ਕੀ ਹੈ? ਜੋ ਝੁੰਦਾ ਕਮੇਟੀ ਨੇ ਕਿਹਾ ਉਹਨੂੰ ਜਨਤਕ ਕਿਉਂ ਨਹੀਂ ਕੀਤਾ ਜਾ ਰਿਹਾ, ਲੋਕਾਂ ਦੇ ਪਲੇਟਫਾਰਮ ਤੇ ਕਿਉਂ ਨਹੀਂ ਲਿਆਂਦਾ ਜਾ ਰਿਹਾ? ਇੱਕ ਭੰਗ ਕਹਿ ਸਕਦੇ ਹਾਂ ਕਿ ਜਥੇਬੰਦੀ ਦਾ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਹੋਏ ਨੇ। ਉਹ ਦੇਖੋ ਤੁਹਾਡੀ ਬਿਲਕੁਲ ਗੱਲ ਠੀਕ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਹੀ ਰੱਖਣਾ ਚਾਹੁੰਦੇ ਨੇ, ਹੋਰ ਕੁਝ ਜੋ ਮਰਜ਼ੀ ਹੁੰਦਾ ਜਾਏ, ਪ੍ਰਧਾਨੀ ਉਹਨਾਂ ਕੋਲ ਹੈਗਾ ਹੀ ਹੈ, ਮਤਲਬ ਦਫ਼ਤਰ ਉਹਨਾਂ ਕੋਲ ਨੇ, ਸ਼੍ਰੋਮਣੀ ਕਮੇਟੀ ਦੇ ਰਾਹੀਂ ਜੋ ਉਹਨਾਂ ਨੂੰ ਬਾਹਰ ਕੀਤਾ ਜਾ ਸਕਦਾ ਸੀ। ਸ਼੍ਰੋਮਣੀ ਕਮੇਟੀ ਆਪਣੀ ਸੰਸਥਾਵਾਂ ਵਿੱਚ ਇਹ ਫੈਸਲਾ ਕਰ ਸਕਦੀ ਸੀ ਕਿ ਅਸੀਂ ਕਿਸੇ ਮਤਲਬ ਸਿਆਸੀ ਸਿੱਖ ਸਿਆਸੀ ਪਾਰਟੀ ਨੂੰ, ਸਿੱਖਾਂ ਦੇ ਸਿਆਸੀ ਪਾਰਟੀ ਨੂੰ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਦੇ ਅਤੇ ਬਾਹਰ ਜਾ ਕੇ ਉਹ ਲੜਦੇ। ਹੁਣ ਤੇ ਮੈਂ ਕਹਿੰਦਾ ਵੀ ਜਿਹੜੀ ਉਹ ਕਰ ਰਹੇ ਨੇ ਉਹ ਜੀ ਸਰਕੇ ਕਰ, ਮੇਰੇ ਉੱਤੇ ਕੋਈ ਕਮੈਂਟ ਨਹੀਂ, ਸਿਆਸਤਦਾਨ ਆਪਣੀ ਸਿਆਸਤ ਜਿਵੇਂ ਵੀ ਹੁੰਦੀ ਆ ਕਰੇ। ਮੈਨੂੰ ਤੇ ਸਿਰਫ ਇੱਕ ਕੰਸਰਨ ਹੈ ਕਿ ਸਿਆਸਤਦਾਨ ਆਪਣੀ ਸਿਆਸਤ ਕਰਨ ਲੱਗਿਆ ਸਿੱਖ ਸੰਸਥਾਵਾਂ ਨੂੰ ਉਜਾੜੇ ਦਾ ਕਾਰਨ ਨਾ ਬਣਾਵੇ, ਆਪਣਾ ਅੱਡਾ ਨਾ ਬਣਾਵੇ। ਉਹਦੇ ਜੇ ਨਹੀਂ ਬਣਾਉਂਦਾ ਤੇ ਉਹਦੀ ਇਹ ਜ਼ਿੰਮੇਵਾਰੀ ਜਿਹੜੀ ਹੈ ਇਹ ਤੇ ਪੰਜਾਬ ਵਿੱਚ ਲੈਣੀ ਸੀ, ਮਤਲਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਤੇ ਅਕਾਲ ਤਖ਼ਤ ਦੇ ਜਥੇਦਾਰ ਨੇ, ਤੇ ਉਹ ਦੋਨੇ ਸਟੇਜ ਤੇ ਖੜ ਕੇ ਉਹਨਾਂ ਦੀ ਮਦਦ ਕਰ ਰਹੇ ਨੇ, ਉਹਨਾਂ ਨੂੰ ਕਹਿ ਰਹੇ ਨੇ ਵੀ ਤੁਹਾਡੀ ਮਤਲਬ ਬਹਾਲੀ ਵਾਸਤੇ ਅਸੀਂ ਜਾਨ ਕੁਰਬਾਨ ਕਰ ਦਿਆਂਗੇ, ਕਿਉਂਕਿ ਹਰਧਰਮ ਪ੍ਰਚਾਰ ਜਿਹੜਾ ਤੁਸੀਂ ਮਤਲਬ ਉਹਦੇ ਵਿੱਚ ਤੁਸੀਂ ਸ਼ਾਮਿਲ ਹੋ ਜਾਓ ਤੇ ਅਸੀਂ ਤੁਹਾਡੇ ਨਾਲ ਹੀ ਹਾਂ, ਤੁਸੀਂ ਨਾਲ ਤਾਂ ਪਹਿਲਾਂ ਵੀ ਹੋ ਤੁਸੀਂ। ਹੁਣ ਇਸ ਕਰਕੇ ਸੁਖਵਿੰਦਰ ਇਸ ਵੇਲੇ ਦੀ ਸਮੱਸਿਆ ਜਿਹੜੀ ਉਹ ਇਹ ਹੈ ਕਿ ਅਸੀਂ ਜਿਹੜੀ ਸਾਡੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਸਿੱਖ ਸਿਆਸਤ ਤੋਂ ਕਿਵੇਂ ਬਚਾਉਣਾ ਹੈ। ਸਿੱਖ ਸਿਆਸਤ ਦੇ 5-7-10 ਰੰਗ ਨੇ ਔਰ ਉਹਨਾਂ ਦੇ ਉਹਨਾਂ ਰੰਗਾਂ ਵਿੱਚ ਜਿਹੜੇ ਵਿਦੇਸ਼ ਵਿੱਚ ਬੈਠੇ ਸਿਆਸਤਦਾਨ ਨੇ ਉਹਨਾਂ ਦੇ ਰੰਗ ਸ਼ਾਮਿਲ ਨੇ। ਹੁਣ ਖਾਲਿਸਤਾਨ ਵਾਲਾ ਪਨੂ ਜਿਹੜਾ ਆਪਣਾ ਘੋੜਾ ਭਜਾਈ ਜਾਂਦਾ ਉਸ ਰੰਗ ਨੂੰ ਕਿਵੇਂ ਕਰ ਦਿਆਂਗੇ? ਸਾਨੂੰ ਤੇ ਇਹ ਹੈ ਵੀ ਤੁਸੀਂ ਆਪਣੇ ਭਜਾਓ ਘੋੜਾ, ਜੋ ਮਰਜ਼ੀ ਕਰੋ, ਸਿਆਸਤ ਦਾ ਕੰਮ ਹੈ ਤਾਕਤ ਲੈਣ ਵਾਸਤੇ ਕੁਝ ਵੀ ਕਰਨਾ, ਧਰਮ ਦਾ ਕੰਮ ਇਹ ਨਹੀਂ ਹੈ। ਧਰਮ ਦਾ ਕੰਮ ਇਹ ਹੈ ਕਿ ਸਰਬੱਤ ਦੇ ਭਲੇ ਦਾ ਪਲੇਟਫਾਰਮ ਬਣਾਉਣਾ, ਸਰਬੱਤ ਮਤਲਬ ਧਰਮ ਦਾ ਕੰਮ ਇਹ ਹੈ ਕਿ ਕੋਈ ਨਾ ਦਿਸੇ ਬਾਹਰਾ ਜੀ ਉਹਦਾ ਨਾਰਾ ਮਾਰਨਾ। ਜੇ ਇਹ ਸਿੱਖ ਸਿਆਸਤਦਾਨ ਸਮਝ ਜਾਣ ਤਾਂ ਮਤਲਬ ਸਿੱਖ ਸੰਸਥਾਵਾਂ ਦਾ ਪਲੇਟਫਾਰਮ ਬਚ ਜਾਏ ਤੇ ਕਿਤੇ ਇਹਨਾਂ ਨੂੰ ਰਲ ਕੇ ਬਹਿਣ ਦਾ ਮੌਕਾ ਮਿਲ ਜਾਏਗਾ। ਨਹੀਂ ਇਹ ਖੱਖੜੀਆਂ ਖੱਖੜੀਆਂ ਹੋਏ ਤੁਰੇ ਫਿਰਨਗੇ ਤੇ ਇੱਕ ਦੂਜੇ ਦਾ ਸਿਰ ਪਾੜਦੇ ਫਿਰਨਗੇ ਜਿਵੇਂ ਹੁਣ ਪਾੜ ਰਹੇ ਨੇ, ਵੀ ਇੱਕ ਦਾ ਜਥੇਦਾਰ ਹੋਰ ਹੈ, ਦੂਜੇ ਦਾ ਜਥੇਦਾਰ ਹੋਰ ਹੈ, ਜਥੇਦਾਰਾਂ ਦਾ ਹੀ ਮੁਕਾਬਲਾ ਹੋ ਰਿਹਾ, ਇਹ ਕੀ ਗੱਲ ਹੈ? ਹੁਣ ਮਤਲਬ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਸਿਆਸਤ ਦੀਆਂ ਖੇਡਾਂ ਨੇ ਨਾ, ਸਿਆਸਤ ਦੀਆਂ ਖੇਡਾਂ ਵਿੱਚ ਨਹੀਂ ਪੈਣਾ ਚਾਹੀਦਾ। ਜੇ ਬਾਦਲ ਪਰਿਵਾਰ ਨੇ ਇਹ ਨਾ ਛੱਡਿਆ ਕਬਜ਼ਾ ਜਾਂ ਮਤਲਬ ਪਾਸੇ ਨਾ ਹਟੇ, ਜਾਂ ਮਤਲਬ ਧਾਮੀ ਸਾਹਿਬ ਨੇ ਤੇ ਜਥੇਦਾਰ ਅਕਾਲ ਤਖ਼ਤ ਨੇ ਉਹਨਾਂ ਨੂੰ ਇਹ ਨਾ ਸਮਝਾਇਆ, ਪਾਸੇ ਹੋਣ ਵਾਸਤੇ ਨਾ ਧੱਕਿਆ, ਤੇ ਮਤਲਬ ਮੇਰੇ ਮੁਤਾਬਕ ਇੱਕ ਐਸੀ ਮਤਲਬ ਖਲਜਗਣ ਵਰਗੀ ਸਿਚੁਏਸ਼ਨ, ਐਸੀ ਕੜਮਾਸ ਉੱਥੇ ਪੈਦਾ ਹੋਏਗੀ ਜਿਹਦੇ ਵਿੱਚ ਸਿਆਸਤ ਰੰਗ ਜਿਹੜੇ ਨੇ ਇੱਕ ਦੂਜੇ ਦੇ ਨਾਲ ਇੰਨੇ ਡਾਂਗੋ ਡਾਂਗੀ ਹੋਣਗੇ, ਪੱਗਾਂ ਦੱਥੀ ਹੋਣਗੇ ਕਿ ਉਹਦੇ ਨਾਲ ਸਾਡੀ ਧਰਮ ਦੀ ਗੱਲ ਜਿਹੜੀ ਹੈ ਉਹ ਕਰਨੀ ਬੰਦ ਹੋ ਜਾਏਗੀ, ਬਾਣੀ ਦੀ ਗੱਲ ਕਰਨੀ ਔਖੀ ਹੋ ਜਾਏਗੀ, ਸਪਿਰਚੁਅਲ ਗੱਲ ਜਿਹੜੀ ਸਮਝਣੀ ਔਖੀ ਹੋ ਜਾਏਗੀ। ਉਹ ਹੋ ਰਿਹਾ ਤੇ ਕਿਸੇ ਕਿਸੇ ਢੰਗ ਨਾਲ ਇਹ ਤੋਂ ਬਚਣਾ ਚਾਹੀਦਾ। ਅਪੀਲ ਤੇ ਜਨਤਾ ਨੂੰ ਇਹ ਹੈ ਕਿ ਜਥੇਦਾਰ ਸਾਹਿਬ ਸਾਰੇ ਸਿੱਖਾਂ ਦੇ ਜਥੇਦਾਰ ਵਜੋਂ ਵਿਚਰਨ, ਇੱਕ ਸਿਆਸੀ ਵਿੰਗ ਦੇ ਜਥੇਦਾਰ ਬਣਨ ਦੀ ਕੋਸ਼ਿਸ਼ ਨਾ ਕਰਨ, ਇਹ ਲੋੜ ਹੈ, ਇਹ ਉਹਨਾਂ ਨੂੰ ਸ਼ੁਰੂ ਕਰ ਲੈਣੀ ਚਾਹੀਦੀ ਹੈ। ਉਹ ਆਲ ਨਹੀਂ ਹਨ, ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਪਰ ਮੈਂ ਤਾਂ ਹੈਰਾਨ ਇਸ ਗੱਲ ਦਾ
कि जथेदार मैनू अजे तक एक मोमेंट नहीं याद जिथे जथेदार ने सद के ये गल समझने की कोशिश की हो इस पास तुरन की कोशिश की हो क्योंकि उन्होंने पता भी कच्चे जथेदार ने अगले दिन जथेदार नहीं रहेंगे बस मार खाई जाते हैं नहीं खानी चाहिए भाषण सामने आने लैके बहुत सवाल उठते ने तुसी अपने विचार कमेंट जरूर करो तख्त पंजाब नू सबसक्राइब करो मेनू इजाजत दो धन्यवाद।